जस पंजाबी दे सूझवान दर्शकों का अज दे वाद संवाद विषय दे विच एक बार फिर निघा स्वागत है। पिछली बार असी सर गंगा सिंह जी ढिल्लों जिन्हां दी जान पछाण दी मथा असी वह मथाज नहीं हन, ननकाणा साहब फाउंडेशन दे चेयरमैन हन, ते हुणे हुणे भारत सरकार ने काली सूची विचों उन्हां दा नाम कढ़िया है और जिहड़े वो खतरनाक खालिस्तानियां दी सूची विच उन्हां दा नाम दर्ज किया गया सी, सरकार मुताबक हुण वो उन्हां दा नाम हटा दिता गया ते वो आसानी नाल हिंदुस्तान आ जा सकते हैं। गंगा सिंह जी साढ़े नाल हन ते उन्हां दे नाल असी पहला ननकाणा साहब होर गुरधामां दी गल कीती है, पर अज असी उन्हां दे ये जिहड़ा काली सूची की गल और होर जिहड़े उन्हां दे राजनीतिक जिहदे करके ये सारा इतिहास का एक लम्मा कांड जिहड़ा उन्हां नाल वापरिया उसके बारे भी उन्हां नाल गल करांगे। ढिल्लों साहब तुहाडा बहुत बहुत स्वागत है। वाहिगुरू जी का खालसा वाहिगुरू जी की फतेह। थैंक यू। ढिल्लों साहब, सब तो पहली गल तो एक बड़ी अहम है जिथों ये सारी गल शायद शुरू हुई सी, आपका बयान इतों दखबारों में छपया सी कि 1947 तक फिरंगी भारत ते राज करते रहे और उसके बाद तीन नेशनस दे विच उन्होंने उस खिते नूं वंड दिता, वंडिया गया। अज वह तीन खिते हैं, तीन नेशन हैं, हिंदुस्तान, पाकिस्तान ते बंगलादेश। ते नाल ही आपने ये भी कहा कि सिख भी एक नेशन है, पर इसकी आपने व्याख्या ना की। साहब प्रकाश सिंह बादल ने यह बयान दिता कि तुसी खालिस्तानी हो, तुसी क्या इनू साबित करो, पर वो जिहड़ी तुहाडी वो स्टेटमेंट और ये जिहड़ा बयान है ये हुण तुसी अज उसनू एक्सप्लेन करन दी, पर इस दौरान जदों आपनू खालिस्तानी भी किया गया आपने उस तो कदी इनकार भी नहीं किया। शायद लगता सी कि तुसी वो स्टेटस भी इंजॉय कर रहे सी, ते हुण की पोजीशन है, तुसी अपने आप नू किस नज़रिए नाल वेखदे हो ते इहदा की जवाब? तुहाडे दो सवाल ने, एक ते वे पिछे कौम है ते दूजा सवाल खालिस्तान दा। जित्थों तक सिख कौमीयत दा सवाल है, मैं अज तुहानू सरदार गुरदयाल सिंह ढिल्लों स्पीकर इंडियन पार्लीमेंट दे जो 52वीं आल इंडिया सिख एजुकेशन कॉन्फ्रेंस दे प्रधान सन, उहदे च पढ़ लिया जे तीन जगह उन्होंने सिख कौम सिख कौम सिख कौम का जिक्र किया। नहीं, ये बड़ी जगह आया, मैं तुहाडे नाल उहदे ते कोई उहदे च सहमति नहीं। मैनू खत्म कर ले। जी हाँ बिल्कुल, तुहानू नहीं खत्म करना, तुहाडी गल खत्म करनी। तुहाडी गल खत्म हो गई। उस तो बाद 1953 प्रधान ज्ञानी जैल सिंह सी जी जो राष्ट्रपति बने, उन्होंने कोई 6 दफा जिक्र किया सिख कौम का। तुसी गुरुद्वारे जाओ, माई आंदी है सिख कौम का की बन सी, बुरा हाल सी। दुकान ते जाओ तो कहंदे जी नो सिख कौम नो कोई रखवाला है। जिमीदार को जाओ तो कहणगे जी वेखो जी साडे लीडर ने सिख कौम का बेड़ा गर्क कर दिता। तो मैं 1981 विच आल इंडिया सिख एजुकेशन का पहला वो प्रधान बनिया जिहड़ा बाहरों सिख सी, और मैं विस्तार सहित सिख्स आर ए नेशन दे उत्ते अपना थीसिस लिखिया जिहदी कापी मैं तुहानू दित्ती है जी। ये चीज़ के मुतलक गवर्नमेंट ऑफ इंडिया दियां मेरे नाल 3-4 मुलाकातां हो चुकियां, बड़ी डिटेल च होईयां। इस इशू के उत्ते मेरा इको ही जवाब हुंदा सी, सिख की जिहड़ी कौमीयत वाली गल है ये मेरी नहीं, ये साहिब गुरु गोबिंद सिंह साहब की देन है, और वो अजे तक सिख जमया नहीं जेड़ा इस नूं बदल सके। उहदे च कोई दुबदा नहीं, तो ना मैं ते ना मैं बदल सकदा जी। अगला सवाल आ गया खालिस्तान दा। नहीं, अजे वो पूरा नहीं होया। चलो, वो पहला सवाल जेड़ा सी, सिख कौम है, सिख वक्त है, सिख एक नेशन है, ये आम वरत्या जाता अज तो नहीं, शुरू तो दिल्ली गुरद्वारा कमेटी ने किताब भी छापी, पर जेड़ा वो बयान सी कि ये तीन नेशन हैं, हिंदुस्तान, पाकिस्तान ते बंगलादेश, ते सिख भी एक नेशन है, इहदे नाल इसदी इनू किदां एक्सप्लेन किया जा सकता? पहली गल तो ये
ਵੀ ਮੈਨੂੰ ਜਿਹੜਾ ਇੱਥੋਂ ਦੀ ਅਖਬਾਰਾਂ 'ਚ ਵਿੱਚ ਬੰਗਲਾਦੇਸ਼ ਵਾਲੀ ਗੱਲ ਛਪੀ ਹੈ ਜੀ, ਮੈਨੂੰ ਉਸ ਦੀ ਕੋਈ ਯਾਦ ਬਾਕੀ ਨਹੀਂ ਹੈ, ਤੁਹਾਨੂੰ ਯਾਦ ਨਹੀਂ, ਪਰ ਮੈਂ ਤਸਲੀਮ ਕਰਦਾ, ਪਰ ਇੱਕ ਅੱਛੇ ਅਖਬਾਰਾਂ ਦੇ ਵਿੱਚ ਔਰ ਜਿਹੜਾ ਕਾਫੀ ਕਾਰਨ ਬਣਿਆ ਹਾਂਜੀ, ਪਰ ਇਸ ਦਾ ਸਿੱਖ ਨੇਸ਼ਨ ਜਾਂ ਬੰਗਲਾਦੇਸ਼ ਦੇ ਨਾਲ ਕੋਈ ਤੁਲਕ ਨਹੀਂ, ਉਹਦੇ ਵਿੱਚ ਇਹੀ ਸੀਗਾ। ਅੱਛਾ, ਇਹਦਾ ਕੋਈ ਤੁਲਕ ਨਹੀਂ ਜੀ ਜੀ ਜੀ, ਸਿੱਖ ਦੀ ਜਿਹੜੀ ਕੌਮੀਅਤ ਵਾਲੀ ਗੱਲ ਹੈ ਜੀ ਜੀ, ਇਹ ਦਸ਼ਮੇਸ਼ ਪਿਤਾ ਨੇ 1699 ਵਿੱਚ, ਇਹ ਤੁਹਾਡਾ 12 ਜੂਨ 1985 ਦਾ ਡੇ ਅਖਬਾਰ ਦੇ ਵਿੱਚ ਛਪਿਆ ਸੀ, ਔਰ ਜਿਹਦੇ ਵਿੱਚ ਉਹਦੀ ਕੋਈ ਕੰਟਰਡਿਕਸ਼ਨ ਵੀ ਨਹੀਂ ਆਈ, ਔਰ ਬਲਕਿ ਇੱਥੋਂ ਦੀਆਂ ਅਖਬਾਰਾਂ ਨੇ ਉਸ ਵੇਲੇ ਜੋ ਲਿਖਿਆ ਵੀ ਇਹੀ ਲਿਖਿਆ ਸੀ, ਦਾ ਲੀਡਿੰਗ ਲੋਬਿਸ ਫਾਰ ਖਾਲਿਸਤਾਨ ਜੀ ਜੀ। ਦੇਖੋ, ਪਰ ਉਹੀ ਤੁਸੀਂ ਉਹਦੇ 'ਤੇ ਦੇਖੋ ਜਿਹੜੀ ਉਹ ਚੁੱਪੀ ਜਿਹੜੀ ਸੀ ਉਹ ਸਹਿਮਤੀ ਜਾਂ ਅਸਹਿਮਤੀ ਉਹ ਚੱਲਦੀ ਰਹੀ। ਮੈਂ ਤੁਹਾਨੂੰ ਇੱਕ ਬਿਆਨ ਕਰਾਂ ਜੀ, ਮੇਰੇ ਖਿਲਾਫ ਇੰਨਾ ਕੁਝ ਲਿਖਿਆ ਜਾ ਚੁੱਕਾ ਜੀ, ਔਰ ਮੈਂ ਤੁਹਾਨੂੰ ਯਕੀਨ ਦਵਾਉਂਦਾ ਵਾਂ ਮੇਰੀ ਫਿਲਾਸਫੀ ਇਬਰਾਹਿਮ ਲਿੰਕਨ ਵਾਲੀ ਰਹੀ ਹੈ, ਉਹ ਮੇਰਾ ਹੀਰੋ ਸੀ। ਉਹ ਕਹਿੰਦਾ ਮੇਰੇ ਮੁਤਲਕ ਜੋ ਕਿਹਾ ਜਾਂਦਾ ਜੇ ਮੈਂ ਉਹਦਾ ਜਵਾਬ ਦੇਵਾਂ ਤੇ ਮੇਰੇ ਕੋਲ ਹੋਰ ਸਮਾਂ ਹੀ ਕੁਝ ਕਰਨ ਦਾ ਨਹੀਂਗਾ ਜੋ ਮੈਂ ਕਰਨਾ ਚਾਹੁੰਦਾ। ਮੈਂ ਸਮਝ ਗਿਆ, ਮੈਂ ਸਮਝ ਗਿਆ, ਤੁਸੀਂ ਉਹ ਠੀਕ ਹੈ, ਤੁਸੀਂ ਆਪੇ ਕਰੋ ਤੇ ਆਪੇ ਮਤਲਬ ਆਪੇ ਆਕੇ ਆਪੇ ਸਮਝੇ। ਜੇ ਮੈਂ ਕਾਮਯਾਬ ਹੋ ਗਿਆ ਤੇ ਜੋ ਮੇਰੇ ਮੁਤਲਕ ਗਲਤ ਕਿਹਾ ਜਾ ਰਿਹਾ ਉਹਨੂੰ ਕੋਈ ਨਹੀਂ ਸੁਣੇਗਾ, ਤੇ ਜੇ ਮੈਂ ਨਾਕਾਮਯਾਬ ਹੋਇਆ ਤੇ 10 ਫਰਿਸ਼ਤੇ ਵੀ ਆ ਕੇ ਆਖਣੇ ਵਰੋਂ ਨਹੀਂ ਚੰਗਾ ਬੰਦਾ ਕਿਸੇ ਨਹੀਂ ਮੰਨਣਾ। ਤੇ ਇਹਦੇ ਤੇ ਜੇ ਮੈਂ ਜਵਾਬ ਦੇਣ ਲੱਗਦਾ ਤੇ ਜੋ ਪ੍ਰਾਪਤੀ ਨਨਕਾਣਾ ਸਾਹਿਬ ਵਿੱਚ ਹੋਈ ਹੈ ਚਲੋ ਉਹ ਵੱਖਰੀ ਚੀਜ਼ ਹੈ, ਉਹਦੇ ਨਾਲ ਇਹਦਾ ਕੋਈ ਤਾਲੁਕ ਨਹੀਂ। ਤੋ ਇਹ ਸਭ ਚੀਜ਼ਾਂ ਮੈਨੂੰ ਡਿਵੈਲਪ ਕਰਨ ਵਾਸਤੇ ਜੀ, ਮੇਰੇ ਰਸਤੇ 'ਚ ਰੁਕਾਵਟਾਂ ਪੈਦਾ ਕਰਨ ਵਾਸਤੇ ਕਈਆਂ ਜਾ ਰਹੀਆਂ ਸੀ। ਅੱਛਾ, ਮਤਲਬ ਗਲਤ ਸੀ ਜਿਹੜਾ ਅਖਬਾਰਾਂ ਛਾਪਿਆ ਸੀ। ਤੇ ਇੱਕ ਇਹਦੇ ਤੇ ਫਿਰ ਖੁਸ਼ਵੰਤ ਸਿੰਘ, ਜਦੋਂ ਉਹ ਸੀਰੀਅਸ ਇਤਿਹਾਸਕਾਰ ਦੇ ਤੌਰ ਤੇ ਬਹੁਤ ਗੰਭੀਰ ਹੈ, ਹਿਸਟਰੀ ਆਫ ਦਾ ਸਿੱਖਸ ਲਿਖੀ, ਮਹਾਰਾਜਾ ਰਣਜੀਤ ਸਿੰਘ ਬਾਰੇ ਲਿਖਿਆ, ਦਾ ਸਿੱਖ ਗੁਰੂਜ਼ ਲਿਖਿਆ, 10 ਗੁਰੂ ਸਾਹਿਬਾਨ ਬਾਰੇ, ਗੁਰੂ ਗੋਬਿੰਦ ਸਿੰਘ ਜੀ ਬਾਰੇ, ਉਹ ਬਹੁਤ ਗੰਭੀਰ ਔਰ ਚਿੰਤਨ ਦਾ ਵਿਸ਼ਾ। ਪਰ ਜਦੋਂ ਹਲਕੇ ਫੁਲਕੇ ਉਹ ਆਪਣੇ ਅਖਬਾਰੀ ਕਾਲਮ, ਉਹਨਾਂ ਨੇ ਤੁਹਾਨੂੰ ਇੱਕ ਰਾਏ ਦਿੱਤੀ ਸੀ ਕਿ ਤੁਸੀਂ ਇੱਥੇ ਰਹਿ ਕੇ ਅਤੇ ਤੁਸੀਂ ਨਾਂ ਗੰਗਾ ਸਿੰਘ ਰੱਖਿਆ, ਤੁਸੀਂ ਆਪਣਾ ਨਾਂ ਗੰਗਾ ਤੂੰ ਹਟਾ ਕੇ ਕੁਝ ਹੋਰ ਕਿਉਂ ਨਹੀਂ ਰੱਖ ਲੈਂਦੇ ਇੱਥੇ ਦੀ ਨਦੀ ਦਾ, ਤੁਸੀਂ ਉਹਦੇ 'ਤੇ ਕੋਈ ਵਿਚਾਰ ਕੀਤਾ ਸੀ? ਉਹਨਾਂ ਦਾ ਆਰਟੀਕਲ ਦੀ ਕਾਪੀ ਮੇਰੇ ਕੋਲ ਉਹਨਾਂ ਕਿਹਾ ਸੀ ਜੀ ਵੀ ਜਿਹੜੇ ਮੁਲਕ ਵਿੱਚ ਜਮਨਾ ਵਸਦੀ ਅਸੀਂ ਉੱਥੇ ਦੇ ਵਸਨੀਕ ਹਾਂ, ਔਰ ਤੂੰ ਉਸ ਪਵਿੱਤਰ ਦਰਿਆ ਦਾ ਨਾਂ ਲੈ ਕੇ ਉਸ ਮੁਲਕ ਦੇ ਟੁਕੜੇ ਕਰਨਾ ਚਾਹੁੰਦਾ, ਤੇ ਮੈਂ ਤੈਨੂੰ ਸੁਝਾਉ ਦਿੰਦਾ ਵੀ ਜਿਹੜੇ ਦਰਿਆ ਦੇ ਕੰਢੇ ਤੇ ਤੂੰ ਰਹਿੰਦਾ ਹੈ ਉਹਦਾ ਨਾਂ ਪੁਟਾਵਾਂ ਕੇ ਇੱਕ ਦਿਨ ਅੰਮ੍ਰਿਤ ਵੇਲੇ ਜਾ ਕੇ ਉਹਦੇ 'ਚ ਚੁੱਭੀ ਮਾਰ ਕੇ ਅਤੇ ਆਪਣਾ ਨਾਂ ਪੁਟਾਵਕ ਸਿੰਘ ਢਿੱਲੋਂ ਰੱਖ ਲੈ। ਤੇ ਮੈਂ ਉਹਦਾ ਜਵਾਬ ਦਿੱਤਾ ਸੀ, ਉਹ ਨਾ ਛਾਪਿਆ ਨਹੀਂ, ਪਰ ਆਉਂਦੇ ਹੁੰਦੇ ਨੇ ਬਦਨਾਮ ਵੀ ਹੋ ਗਏ, ਤੂੰ ਕਿਆ ਨਾਮ ਨਾ ਹੋਗਾ, ਮੈਂ ਉਹਨਾਂ ਦਾ ਸ਼ੁਕਰ ਗੁਜ਼ਾਰ ਹਾਂ ਵੀ ਇਹੋ ਜਿਹੇ ਆਰਟੀਕਲ ਮੇਰੇ ਮੁਤਾਬਿਕ ਲਿਖਦੇ ਰਹੇ। ਠੀਕ ਹੈ, ਅਤੇ ਢਿੱਲੋਂ ਸਾਹਿਬ ਇੱਕ ਬਹੁਤ ਸੰਜੀਦਾ ਸਵਾਲ ਹੈ ਕਿ ਜਿਹੜੀਆਂ ਮੰਗਾਂ ਲੈ ਕੇ ਤੁਸੀਂ, ਉਹ ਮੰਗਾਂ ਦੀ ਸੂਚੀ ਤੁਸੀਂ ਜਦੋਂ ਚੰਡੀਗੜ੍ਹ ਵੀ ਗਏ, ਉੱਥੇ ਜਦੋਂ ਤੁਹਾਡਾ ਉਹ ਐਡਰੈਸ ਸੀ ਜਿਹੜਾ ਭਾਸ਼ਣ ਸੀ ਜਿਹਦੇ ਕਰਕੇ ਸਾਰਾ ਵਾਦ ਵਿਵਾਦ ਵੀ ਸ਼ੁਰੂ ਹੋਇਆ ਔਰ ਗੱਲਬਾਤ ਸ਼ੁਰੂ ਹੋਈ, ਅਤੇ ਉਹ ਜਿਹੜੇ ਕਾਰਨ ਜਿਹੜੀਆਂ ਮੰਗਾਂ ਸਨ, ਕੁਛ ਹਿੰਦੁਸਤਾਨ ਨੂੰ ਮੁਖਾਤਬ ਕਰਕੇ ਸਨ, ਕੁਝ ਪਾਕਿਸਤਾਨ ਨੂੰ ਕਰਕੇ ਸਨ, ਉਹ ਮੰਗਾਂ ਦੀ ਕੀ ਪੋਜੀਸ਼ਨ ਹੈ? ਉਹਨਾਂ 'ਚੋਂ ਮੰਗੀਆਂ ਮੰਨੀਆਂ ਗਈਆਂ ਜਾਂ ਉੱਥੇ ਹੀ ਖੜੀਆਂ? ਮੈਂ ਬਿਲਕੁਲ ਇੱਕ ਅੰਗਰੇਜ਼ੀ 'ਚ ਜੇ ਮੈਂ ਇੱਕ ਫਿਕਰਾ ਬੋਲਾਂ ਜੀ, ਆਈ ਕੈਨ ਸੇ ਸਮਥਿੰਗ ਵਿਦਆਊਟ ਦੀ ਫੀਅਰ ਆਫ ਐਨੀ ਕੰਟਰਡਿਕਸ਼ਨ ਜੀ ਜੀ, ਦੈਟ ਦੈਟ ਐਡਰੈਸ ਵਾਜ ਓਨਲੀ ਔਨ ਟੂ ਇਸ਼ੂਜ ਜੀ, the gurdwaras in Pakistan ji and the Sikh nation ji, but aur ode cho 2/3 jehdi si mere thesis they are or devoted again in gurdwaras in Pakistan ji, is to baad meri koi mang nahi si ji ji, main American citizen ha, mera koi farz nahi banda pe Hindustan vich rehne wale Sikh di jehdi ye wakalat main America ch baith ke kara te unhan diyan manga ਕਿਉਂਕਿ ਮੇਰੇ ਮੁਤਲਕ ਹਿੰਦੁਸਤਾਨ ਦੇ ਵਿੱਚ ਬਹਿ ਕੇ ਪਾਕਿਸਤਾਨ ਦੇ ਸਿੱਖਾਂ ਦੇ ਮੁਤਲਕ ਉਹ ਕੋਈ ਅਗਵਾਈ ਨਹੀਂ ਕਰ ਸਕਦੇ, ਅਤੇ ਨਾ ਹੀ ਮੈਂ ਉਹਨਾਂ ਦੀ ਕਰਦਾ, ਇਹ ਉਹਨਾਂ ਦਾ ਫਰਜ਼ ਹੈ ਆਪਣੀਆਂ ਮੰਗਾਂ ਨੂੰ ਆਪ ਪੂਰੇ ਕਰਨ ਵਾਸਤੇ ਲੜਾਈ ਕਰਨ ਜੀ ਜੀ। ਬਹੁਤ ਅੱਛਾ, ਸੋ ਤੁਹਾਡਾ ਮਤਲਬ ਹੈ ਕਿ ਉਹ ਜਿਹੜਾ ਚੰਡੀਗੜ੍ਹ ਦਾ ਜਿਹੜਾ ਤੁਹਾਡਾ ਸੀ ਉਹ ਬਿਲਕੁਲ ਸਿਰਫ ਦੋ ਹਿੱਸਿਆਂ ਤੱਕ, ਦੋ ਸਬਜੈਕਟਸ, ਦੋ ਮੁੱਦਿਆਂ 'ਤੇ ਸੀ, ਪਰ ਮੈਂ ਵੇਖਦਾ ਕਿ ਤੁਹਾਡਾ ਕੰਟਰੋਵਰਸੀਜ਼ ਨਾਲ, ਤੁਹਾਡਾ ਚੋਲੀ ਦਾਮਨ ਦਾ ਰਿਸ਼ਤਾ ਹੈ,
ਤੁਸੀਂ ਸ਼ਾਇਦ ਉਹ ਜਦੋਂ ਉੱਭਰ ਜਾਂਦੀ ਹੈ ਤੁਸੀਂ ਉਹਦਾ ਜਵਾਬ ਨਹੀਂ ਦਿੰਦੇ, ਦੂਜੇ ਪਾਸੇ ਤੁਰ ਜਾਂਦੇ ਹੋ, ਆਪੇ ਲੋਕ ਬਹਿਸ ਕਰਦੇ ਰਹਿਣ, ਉਹਨੂੰ ਸ਼ਾਇਦ ਤੁਸੀਂ ਇੰਜੋਏ ਕਰਦੇ ਹੈਗੇ। ਸੋ ਸਮਾਂ ਹੈ ਇੱਕ ਛੋਟੇ ਜਿਹੇ ਬ੍ਰੇਕ ਦਾ, ਅਸੀਂ ਇਸ ਗੱਲਬਾਤ ਨੂੰ ਜਾਰੀ ਰੱਖਦੇ। ਜਸ ਪੰਜਾਬੀ ਦੇ ਸੂਝਵਾਨ ਦਰਸ਼ਕਾਂ ਦਾ ਸਰ ਗੰਗਾ ਸਿੰਘ ਜੀ ਢਿੱਲੋਂ, ਉਹਨਾਂ ਦੇ ਨਾਲ ਚੱਲ ਰਹੀ ਗੱਲਬਾਤ ਦਾ ਉਹ ਸਿਲਸਿਲਾ ਜਾਰੀ ਹੈ। ਵਕਫੇ ਦੇ ਬਾਅਦ ਤੁਹਾਡਾ ਨਿੱਘਾ ਸਵਾਗਤ ਹੈ। ਢਿੱਲੋਂ ਸਾਹਿਬ, ਤੁਸੀਂ ਗੱਲ ਕਰ ਰਹੇ ਸੀ ਜਿਹੜੀਆਂ ਤੁਹਾਡੀਆਂ ਰਾਜਨੀਤਕ ਔਰ ਹੋਰ ਸਾਰੀਆਂ, ਇਹਦੇ ਵਿੱਚ ਇੱਕ ਚੀਜ਼ ਕਹਿਣੀ ਚਾਹੁੰਦੇ ਹਾਂ ਕਿ ਤੁਹਾਨੂੰ ਜਿਹੜਾ ਇੱਕ ਮਹਿਸੂਸ ਨਹੀਂ ਹੁੰਦਾ ਕਿ ਸਾਡੀਆਂ ਕਾਫੀ ਹੱਦ ਤੱਕ ਕਈ ਐਸੇ ਡਾਕੂਮੈਂਟਸ ਹੈ ਜਿਹੜਾ ਸਾਡਾ ਬਹੁਤ ਗੰਭੀਰ ਹੈ, ਜਿਹਨਾਂ ਜਿਵੇਂ ਇੰਡੀਅਨ ਕਾਂਸਟੀਟਿਊਸ਼ਨ ਹੈ ਜਾਂ ਲੌਂਗੋਵਾਲ ਅਕਾਰਡ ਹੈ ਜਾਂ ਉਸ ਦੇ ਇਲਾਵਾ ਅਨੰਦਪੁਰ ਸਾਹਿਬ ਰੈਜ਼ੋਲਿਊਸ਼ਨ ਹੈ, ਪਰ ਅਸੀਂ ਉਹ ਡਾਕੂਮੈਂਟਸ ਵੱਲ ਕਦੀ ਧਿਆਨ ਵੀ ਨਹੀਂ ਦਿੰਦੇ। ਬਹੁਤ ਸਾਰੀਆਂ ਐਸੇ ਮਸਲੇ ਹੈ, ਐਸੇ ਅਧਿਕਾਰ ਹੈ, ਐਸੇ ਰਾਈਟਸ ਹੈ ਜਿਹੜੇ ਅਕਲੀਅਤਾਂ ਨੂੰ, ਘੱਟ ਗਿਣਤੀਆਂ ਨੂੰ, ਮਿਨਾਰਟੀਜ਼ ਨੂੰ ਕਾਂਸਟੀਟਿਊਸ਼ਨ ਨੇ ਦਿੱਤੇ ਹੈ, ਅਸੀਂ ਉਹਨਾਂ ਨੂੰ ਕਦੀ ਲਾਗੂ ਕਰਵਾਉਣ ਵੱਲ ਕਦੀ ਕੋਈ ਗੱਲ ਨਹੀਂ ਕੀਤੀ, ਬਲਕਿ ਜਿਹੜੀਆਂ ਬੜੀ ਆਸਾਨੀ ਨਾਲ ਹੋ ਸਕਦੀਆਂ ਉਹਨਾਂ ਨੂੰ ਵੀ ਲੈ ਕੇ ਅਸੀਂ ਐਜੀਟੇਸ਼ਨਲ ਅਪਰੋਚ ਲੈ ਕੇ ਅਤੇ ਅਸੀਂ ਦੂਜੇ ਪਾਸੇ ਗੱਲ ਕਰ ਦਿੰਦੇ ਹਾਂ, ਉਹਨੂੰ ਵੀ ਇੱਕ ਵਿਤਕਰੇ ਦਾ ਵੱਡਾ ਹਿੱਸਾ ਬਣਾ ਕੇ ਕਰਦੇ ਹਾਂ। ਸਿੱਖ ਲੀਡਰਸ਼ਿਪ ਖਾਸ ਕਰਕੇ, ਔਰ ਭਾਵੇਂ ਉਹ ਕਿਸੇ ਵੀ ਕਿਸਮ ਦੀ ਲੀਡਰਸ਼ਿਪ ਹੈ, ਭਾਵੇਂ ਉਹ ਜਿਹੜੀ ਰਵਾਇਤੀ ਲੀਡਰਸ਼ਿਪ ਹੈ ਜਾਂ ਦੂਜੀ ਹੈ, ਕਿਉਂ ਨਹੀਂ ਉਸ ਜਿਹੜੇ ਸਾਡੇ ਕਾਨੂੰਨੀ ਦਸਤਾਵੇਜ਼, ਸਾਡੇ ਪੰਥਕ ਦਸਤਾਵੇਜ਼ ਹੈ, ਉਹਨਾਂ ਦਾ ਅਧਿਐਨ ਗੰਭੀਰਤਾ ਨਾਲ ਕਿਉਂ ਨਹੀਂ ਕਰਦੇ? ਉਹਦਾ ਸਿਰਫ ਇੱਕ ਕਾਰਨ, ਸਾਡੀ 95% ਸਿੱਖ ਲੀਡਰਸ਼ਿਪ ਜੋ ਅੱਜ ਤੱਕ ਰਹੀ ਹੈ ਜੀ, ਚੰਦ ਲੋਕਾਂ ਨੂੰ ਛੱਡ ਕੇ ਉਹ ਆਲਮੋਸਟ ਅਨਪੜ੍ਹ ਰਹੀ ਹੈ ਜੀ, ਔਰ ਜਿਹੜੇ ਪੜ੍ਹੇ ਲਿਖੇ ਵੀ ਨੇ ਉਹਨਾਂ ਨੂੰ ਪੜ੍ਹਨ ਦੀ ਆਦਤ ਨਹੀਂ ਜੀ, ਔਰ ਉਹ ਸਿਰਫ ਉਹਨਾਂ ਦਾ ਨਿਸ਼ਾਨਾ ਕੰਸਟੀਟਿਊਸ਼ਨ ਨੂੰ ਸਮਝਣ ਦਾ ਨਹੀਂ, ਸਾਡੀ ਜਿਹੜੀ ਸੁਲਝੀ ਹੋਈ ਸਿੱਖ ਲੀਡਰਸ਼ਿਪ ਹੈ ਉਹਨਾਂ ਦਾ ਨਿਸ਼ਾਨਾ ਕੁਰਸੀਆਂ ਹਾਸਲ ਕਰਨਾ ਹੈ, ਔਰ ਕੁਰਸੀ ਹਾਸਲ ਕਰਕੇ ਅਤੇ ਬਿਰਾਜਮਾਨ ਹੋ ਕੇ ਅਤੇ ਹਕੂਮਤ ਕਰਨਾ, ਆਵਾਮ ਦੀ ਬਿਹਤਰੀ ਸਾਡੇ ਨਜ਼ਰੀਏ ਵਿੱਚ, ਸਾਡੀ ਫਿਲਾਸਫੀ ਵਿੱਚ, ਸਾਡੀ ਥਿੰਕਿੰਗ, ਸਾਡੀ ਯਾਨੀ ਏਜੰਡੇ 'ਚ ਹੈ ਹੀ ਨਹੀਂ, ਔਰ ਇਹੀ ਵਜ੍ਹਾ ਹੈ ਜੀ। ਬਹੁਤ ਸਾਰੀਆਂ ਚੀਜ਼ਾਂ ਕੰਸਟੀਟਿਊਸ਼ਨ ਵਿੱਚ ਐਸੀਆਂ ਨੇ ਜਿਨ੍ਹਾਂ ਦਾ ਬਹੁਤ ਭਾਰੀ ਲਾਭ ਉਠਾਇਆ ਜਾ ਸਕਦਾ ਸੀ, ਲੇਕਿਨ ਉਹਨਾਂ ਨੂੰ ਅਸੀਂ ਸਮਝਣ ਦਾ ਨਾ ਪੜ੍ਹਿਆ, ਨਾ ਪੜ੍ਹ ਕੇ ਉਹਨਾਂ ਨੂੰ ਇੰਟਰਪ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜੇ ਆਪ ਨਹੀਂ ਤਾਂ ਵਿਦਵਾਨ ਔਰ ਵਕੀਲ ਲੋਕਾਂ ਤੋਂ ਜਿਹੜੇ ਉਹਨਾਂ ਦੀ ਇੰਟਰਪ੍ਰੀਟੇਸ਼ਨ ਸ਼ੁਰੂ ਯਾਨੀ ਸਹੀ ਕਰਕੇ ਦੱਸ ਸਕਦੇ ਸੀ, ਉਹਨਾਂ ਦਾ ਸਹਿਯੋਗ ਹੀ ਨਹੀਂ ਲਿਆ। ਸੋ ਇਸ ਵਾਸਤੇ ਆਪੋ ਹੱਥ ਲਈਏ ਤਾਂ ਇਹਨੂੰ ਕੌਣ ਛੁਡਾਵੇ, ਇਹ ਸਾਡੇ ਆਪਣੇ ਕਸੂਰ ਨੇ, ਔਰ ਉੱਠ ਨੰਗਾ ਫਿਟੇ ਮਗੋਡਿਆਂ ਦਾ ਇੱਕ ਕਹਾਵਤ ਹੈ, ਅਸੀਂ ਸਾਰੀ ਦੀ ਸਾਰੀ ਗੱਲ ਵਾਸਤੇ ਹਕੂਮਤ ਨੂੰ ਜ਼ਿੰਮੇਵਾਰ ਠਹਿਰਾ ਦਿੰਦੇ ਹਾਂ, ਆਪਣੀਆਂ ਜ਼ਿੰਮੇਵਾਰੀਆਂ ਤੋਂ ਰੌਲਾ ਪਾ ਕੇ ਅਤੇ ਬਰੀਅਲ ਜ਼ੁੰਮਾ ਹੋ ਜਾਂਦੇ ਹਾਂ। ਜਦ ਤੱਕ ਸਾਡੀ ਕੌਮ ਵਿੱਚ ਐਸੇ ਨੌਜਵਾਨ ਪੈਦਾ ਨਹੀਂ ਹੋਣਗੇ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਨ, ਆਪਣੀ ਜ਼ਿੰਮੇਵਾਰੀ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਉਹ ਕਦਮ ਉਠਾਉਣ ਜਿਨ੍ਹਾਂ ਦੇ ਨਾਲ ਕੌਮ ਦਾ ਭਲਾ ਹੋ ਸਕੇ, ਨਾ ਕਿ ਆਪਣੇ ਭਲੇ ਵਾਸਤੇ ਸਾਰੀ ਜਦੋਜਹਿਦ ਕਰਦੇ ਰਹਿਣ ਉਨੀ ਦੇਰ ਤੱਕ ਅਸੀਂ। ਪਰ ਢਿੱਲੋਂ ਸਾਹਿਬ, ਇਹ ਕਹਿਣ ਵਿੱਚ ਮੈਨੂੰ ਕੋਈ ਗੁਰੇਜ਼ ਨਹੀਂ ਜਿਹੜਾ ਤੁਸੀਂ ਗੱਲ ਕਰ ਦਿੱਤੀ ਕਿ ਬਹੁਤੇ ਬੰਦੇ ਅਨਪੜ੍ਹ ਸੀ, ਪਰ ਦਸਤਾਵੇਜ਼ ਵਿੱਚ ਜਿਹੜੀਆਂ ਹੇਰਾ ਫੇਰੀਆਂ ਸਾਡੇ ਨਾਲ ਕੀਤੀਆਂ ਉਹ ਅਨਪੜ੍ਹ ਨਹੀਂ ਸਨ, ਬਹੁਤ ਪੜ੍ਹੇ ਲਿਖੇ ਸਨ, ਵਕੀਲ ਸਨ, ਦਾਨਸ਼ਵਰ ਸਨ, ਜਾਣਦੇ ਸਨ, ਔਰ ਉਹ ਜਿਹੜੇ ਡਾਕੂਮੈਂਟਸ ਉਹਨਾਂ ਨੇ ਹੇਰਾ ਫੇਰੀਆਂ ਕੀਤੀਆਂ, ਜੋ ਕੁਛ ਚੇਂਜ ਕੀਤੇ, ਉਹ ਅਨਪੜ੍ਹ ਨਹੀਂ ਕਰ ਸਕਦਾ। ਲਰਨਿੰਗ ਮੇਕਸ ਏ ਗੁੱਡ ਮੈਨ ਬੈਟਰ ਐਂਡ ਏ ਬੈਡ ਮੈਨ ਵਰਸਟ, ਉਹਦੇ ਵਿੱਚ ਉਹ ਜਿਹੜੀ ਪੜ੍ਹਿਆ ਲਿਖਿਆ ਤਬਕਾ ਸਿੱਖ ਲੀਡਰਸ਼ਿਪ ਦਾ ਸੀ ਉਹਨਾਂ ਨੇ ਕੀਤਾ, ਪਰ ਐਨੀਵੇ ਤੁਸੀਂ ਉਹਨਾਂ ਨੂੰ ਉਹਨਾਂ ਦੇ ਭਾਂਡਾ ਜਿਹੜਾ ਅਨਪੜ੍ਹ ਜਾਂ ਉਹਨਾਂ ਦੇ ਸਿਰ 'ਤੇ ਕਰ ਦਿੱਤਾ। ਪਰ ਸਵਾਲ ਇਹ ਹੈ ਕਿ ਤੁਸੀਂ ਵੀ, ਤੁਹਾਡੇ ਕੋਲ ਇੱਥੇ ਸਾਧਨ ਸੀ, ਸਾਰਾ ਕੁਛ ਸੀ, ਤੁਸੀਂ ਉਹ ਜਿਹੜੀਆਂ ਖੂਬੀਆਂ ਕਾਂਸਟੀਟਿਊਸ਼ਨ ਦੀਆਂ ਜਿਹੜੀਆਂ ਹੁਣ ਦੱਸ ਰਹੇ ਹੋ, ਤੁਸੀਂ ਉਹਦੇ ਬਾਰੇ ਕਦੀ ਲੋਕਾਂ ਨੂੰ ਦੱਸਿਆ? ਮੇਰਾ ਭਾਵ ਇਹ ਵੇ ਜੀ, ਮੈਂ ਇੱਕ ਦਫ਼ਾ ਨਹੀਂ ਜੀ, ਇਹ ਬੜੀ ਦਫ਼ਾ ਇੱਕ ਬਿਆਨ ਦੇ ਚੁੱਕਾ ਜੀ, ਬਾਰ ਬਾਰ ਬਿਆਨ ਦੇ ਚੁੱਕਾ ਜੀ ਵੀ ਆਈ ਐਮ ਨਾਟ ਏ ਜੈਕ ਆਫ ਆਲ ਟ੍ਰੇਡ,
I wanted to be master of one. Ji. Ek masla zindagi si. Ji. Pi ardaas di poorti waste Sikh qaum de darwaze Pakistan de khilone. Ji ji. Taake jaake darshan kar sakan. Ji. Aur jo thi untaiyan ne. Ji. Unhan nu utthe dur kita ja sake. Ji. Je har masle vich ek te American city hon de nate. Ji. Eh mera fariza nahi. Pi main Hindustan de Sikh di numaindagi America ch beh ke karan. Eh karna bada mushkil si. ਅਖੀਰ ਦੇ ਵਿੱਚ ਕਿਉਂਕਿ ਸਮਾਂ ਹੁਣ ਤਕਰੀਬਨ ਅਸੀਂ ਉਰੂਸ 'ਤੇ ਆ ਰਹੇ ਹਾਂ ਅਤੇ ਤੁਹਾਡੀ ਜ਼ਿੰਦਗੀ ਦਾ ਇਹ ਮਰਹਲਾ ਜੋ ਤੁਸੀਂ ਸਾਰੀ ਜ਼ਿੰਦਗੀ 'ਚ ਜੋ ਕੀਤਾ ਇਹਦੇ 'ਚ ਇੱਕ ਅਗਰ ਸੈਟਿਸਫੈਕਸ਼ਨ ਦਾ ਲੈਵਲ ਲਿਆ ਜਾਏ ਜੋ ਤੁਸੀਂ ਹਾਸਿਲ ਕੀਤਾ ਜਾਂ ਕਰਨਾ ਚਾਹੁੰਦੇ ਸੀ ਉਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਕੀ ਤੁਹਾਨੂੰ ਤਸੱਲੀ ਬਹੁਤ ਤਸੱਲੀ ਬਿਲਕੁਲ ਨਹੀਂ ਜਾਂ ਕਿਹੜੇ ਲੈਵਲ 'ਤੇ ਰੱਖਣਾ ਚਾਹੁੰਦੇ ਹੋ ਦੇਖੋ ਜੀ ਮੈਂ ਬਿਲਕੁਲ ਸਪਸ਼ਟ ਕਰ ਦੇਣਾ ਚਾਹੁੰਦਾ ਹਰ ਵਿਅਕਤੀ ਦਾ ਬੈਸਟ ਸਕੂਲ ਉਹਦਾ ਘਰ ਜੀ ਬੈਸਟ ਟੀਚਰ ਉਹਦੇ ਮਾਂ ਬਾਪ ਨੇ ਔਰ ਮੇਰੇ ਮਾਤਾ ਜੀ ਕਿਹਾ ਕਰਦੇ ਸੀ ਪੁੱਤਰ ਜੇ ਕੋਈ ਵੀ ਨਾਨਾ ਮਿਲੇ ਸਲਾਹ ਕਰਨ ਵਾਲਾ ਸਲਾਹ ਕਰਨ ਤੋਂ ਬਗੈਰ ਕੋਈ ਕੰਮ ਨਹੀਂ ਕਰਨਾ ਜੇ ਕੋਈ ਨਾ ਮਿਲੇ ਤਾਂ ਕੰਧ ਨਾਲ ਹੀ ਗੱਲ ਕਰ ਲਈ ਮੇਰੇ ਪਿਤਾ ਜੀ ਦੀ ਜੋ ਫਿਲਾਸਫੀ ਹੋਏ ਸੀ ਪੁੱਤਰ ਜਿਹੜਾ ਵਾਅਦਾ ਕਰੋ ਉਸਨੂੰ ਵਫਾ ਕਰੋ ਔਰ ਬਚਨਾ ਦਾ ਬਲੀ ਬਣੋ ਜੇ ਕੁਰਬਾਨੀ ਆਪਣੀ ਜ਼ਾਤ ਦੀ ਵੀ ਦੇਣੀ ਪੈ ਤੇ ਦੇਣ ਤੇ ਕਦੀ ਗੁਰੇਜ਼ ਨਾ ਕਰੋ ਇਹ ਉਸ ਫਿਲਾਸਫੀ ਸੀ ਔਰ ਮੈਂ ਅੱਜ ਤੱਕ ਕੋਈ ਐਸਾ ਕੰਮ ਨਹੀਂ ਕੀਤਾ ਜਿਹੜਾ ਮੈਂ ਕਰਨ ਲੱਗਿਆ ਮੈਨੂੰ ਖਿਆਲ ਨਾ ਆਵੇ ਵੀ ਮੇਰੇ ਬਾਪ ਦੀ ਆਤਮਾ ਜਿਹੜੀ ਉਹ ਇਸ ਬਾਰੇ ਕੀ ਸੋਚਦੀ ਹੋਏਗੀ ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਵੀ ਜੇ ਮੈਂ ਅੱਜ ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਆਪਣੇ ਚਰਨਾਂ 'ਚ ਲੈ ਜਾਏ ਤੇ ਮੈਂ ਬਿਲਕੁਲ ਸੰਤੋਸ਼ਟ ਹੋ ਕੇ ਜਾ ਰਿਹਾ ਵਾਂ ਵੀ ਜਿਹੜੇ ਮਕਸਦ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਮੈਨੂੰ ਲਾਇਆ ਸੀ ਮੈਨੂੰ ਉਹਦੇ 'ਚ ਪੂਰੀ ਕਾਮਯਾਬੀ ਹਾਸਲ ਹੋਈ ਔਰ ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਅਖੀਰ ਦੇ ਵਿੱਚ ਸਿਰਫ ਦੋ ਚੀਜ਼ਾਂ ਉਹ ਮੈਂ ਉਹ ਕੀ ਕਹਿ ਜਿਸ ਤਰ੍ਹਾਂ ਬੁੱਲੇ ਸ਼ਾਹ ਕਹਿੰਦਾ ਸੱਚ ਆਖਿਆ ਪਾਂਬੜ ਬਚਦਾ ਹੈ ਚਿਪੜਾਹਾਂ 'ਤੇ ਕੁਝ ਕੁਝ ਬਚਦਾ ਹੈ ਜੀ ਦੋਹਾਂ ਗੱਲਾਂ 'ਤੇ ਜਚਦਾ ਜਚ ਕੇ ਜੇ ਜੀਵਾ ਕਹਿੰਦੀ ਇਹ ਮੂੰਹ ਆਈ ਬਾਤ ਨਾ ਰਹਿੰਦੀ ਹੈ ਮੇਰੇ ਦੋ ਸਵਾਲ ਹੈ ਜਿਹੜੀ ਵੇਦਨਾ ਹੈ ਜਿਹੜੀ ਪੀੜਾ ਹੈ ਇੱਕ ਤਾਂ ਪਹਿਲੀ ਗੱਲ ਹੈ ਕਿ ਜਿਹੜਾ ਪਾਕਿਸਤਾਨ ਦੇ ਗੁਰਧਾਮਾਂ ਨੂੰ ਹਾਲੇ ਵੀ ਇਵੈਕੂਈ ਬੋਰਡ ਉਹ ਨਖਸਮੀ ਪ੍ਰਾਪਰਟੀ ਡਿਕਲੇਅਰ ਕੀਤਾ ਇਹਦੇ ਲਈ ਕੋਈ ਤੁਸੀਂ ਪ੍ਰਾਇਰਿਟੀ ਦੇ ਉੱਤੇ ਕੁਝ ਕੰਮ ਕਰੋਗੇ ਕਿ ਉਸ ਨੂੰ ਉਸ ਮਹਿਕਮੇ 'ਚੋਂ ਹਟਾ ਕੇ ਇੰਟੀਰੀਅਰ ਮਿਨਿਸਟਰੀ ਹੋਮ ਮਿਨਿਸਟਰੀ ਜਾਂ ਕਿਸੇ ਹੋਰ ਜਗ੍ਹਾ ਕੀਤਾ ਜਾਏ ਉਹਨੂੰ ਲਾਵਾਰਸ ਨਾ ਕਿਹਾ ਜਾਏ ਨਨਕਾਣਾ ਗੁਰੂ ਦਾ ਘਰ ਲਾਵਾਰਸ ਨਹੀਂ ਹੈ ਇਹ ਤਾਂ ਉਹੀ ਗੱਲ ਹੋ ਗਈ ਜਿਵੇਂ ਸ਼ੇਖ ਸਾਧੀ ਨੇ ਲਿਖਿਆ ਕਿ ਕੋਈ ਫਕੀਰ ਕਿਸੇ ਮਸੀਤ ਦੇ ਬਾਹਰ ਖੜ੍ਹਾ ਸੀ ਕਹਿੰਦਾ ਬਾਬਾ ਕੁਛ ਦੇ ਦਿਉ ਅੰਦਰੋਂ ਆਵਾਜ਼ ਆਈ ਯਹਾਂ ਕੋਈ ਨਹੀਂ ਰਹਿਤਾ ਇਹ ਖੁਦਾ ਕਾ ਘਰ ਹੈ ਯਹਾਂ ਕੁਛ ਨਹੀਂ ਮਿਲੇਗਾ ਸੋ ਇਹ ਖੁਦਾ ਦਾ ਘਰ ਜਿਹੜਾ ਹੈ ਉੱਥੋਂ ਹੀ ਸਭ ਕੁਛ ਮਿਲਣਾ ਹੈ ਅਤੇ ਉਹਨੂੰ ਇਵੈਕੂਈ ਪ੍ਰਾਪਰਟੀ ਕਹਿ ਦੇਣਾ ਇਹਦੇ ਲਈ ਤੁਸੀਂ ਕੋਈ ਸੰਜੀਦਾ ਕਦਮ ਚੁੱਕੋਗੇ ਔਰ ਪ੍ਰਾਇਰਟੀ ਦੇ ਉੱਤੇ ਜਿਹਦਾ ਰਿਜ਼ਲਟ ਅਸੀਂ ਛੇਤੀ ਦੇਖ ਲਈਏ ਆਲਦੋ 2004 'ਚ ਜਦੋਂ ਜੋ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਮਲਰ ਤੌਰ 'ਤੇ ਆ ਗਈ ਹੈ ਜੀ ਤਾਂ ਉਸ ਦਿਨ ਮੈਂ ਦਰਬਾਰ ਸਾਹਿਬ ਜਨਮ ਸਥਾਨ ਨਨਕਾਣਾ ਸਾਹਿਬ ਇਹ ਅਰਦਾਸ ਕੀਤੀ ਸੀ ਜੀ ਸਤਿਗੁਰ ਸੱਚੇ ਪਾਤਸ਼ਾਹ ਮੈਂ ਤੇਰਾ ਸ਼ੁਕਰਗੁਜ਼ਾਰ ਹਾਂ ਅੱਜ ਤੋਂ ਬਾਅਦ ਤੂੰ ਜਾਣ ਸਿੱਖ ਕੌਮ ਜਾਣੇ ਜੋ ਜੋ 90% ਹਿੰਦੁਸਤਾਨ 'ਚ ਰਹਿੰਦੀ ਹੈ ਅਤੇ ਪਾਕਿਸਤਾਨ ਸਰਕਾਰ ਬਣੇ ਕਿਉਂਕਿ ਜੇ ਮੈਂ ਉੱਤੇ ਬੋਰਡ ਵਾਂਗ ਬੈਠਾ ਰਹਾਂ ਤਾਂ ਥੱਲੇ ਛੋਟੇ ਪੌਦੇ ਪੈਦਾ ਨਹੀਂ ਹੋ ਸਕਣਗੇ ਲੇਕਿਨ ਜਦੋਂ ਦਾ ਮੈਂ ਆਇਆ ਬਾਰ ਬਾਰ ਤੁਸੀਂ ਇੱਕੋ ਹੀ ਚੀਜ਼ ਮੈਨੂੰ ਪਬਲਿਕਲੀ ਵੀ ਔਰ ਪ੍ਰਾਈਵੇਟਲੀ ਵੀ ਇਹ ਗੱਲ ਕਹੀ ਹੈ ਤਾਂ ਮੈਂ ਤੁਹਾਡਾ ਵਾਅਦਾ ਕਰਦਾ ਇਹ ਸਭ ਕੁਝ ਉਹਦੇ ਹੱਥ ਹੈ ਜੇ ਉਹਦੀ ਬਖਸ਼ਿਸ਼ ਹੋਈ ਉਹਦੀ ਰਹਿਮਤ ਹੋਈ ਉਹ ਰਹਿਨੁਮਾਈ ਕਰੇ ਉਹ ਅਗਵਾਈ ਕਰੇ ਅਤੇ ਮੈਂ ਆਪਣੀ ਜ਼ਿੰਦਗੀ ਤੱਕ ਯਤਨਸ਼ੀਲ ਰਹਾਂਗਾ ਵੀ ਉਹ ਕੋਈ ਪ੍ਰਾਪਰਟੀ ਇੱਕ ਲਾਵਾਰਸ ਗੁਰਦੁਆਰੇ ਨਾ ਹੋਣ ਬਲਕਿ ਉਹ ਸਹੀ ਮਾਨਿਆਂ ਦੇ ਵਿੱਚ ਇੱਕ ਐਸੀ ਜਗ੍ਹਾ ਚਲੇ ਜਾਣ ਜਿੱਥੇ ਉਹਨਾਂ ਨੂੰ ਲਾਵਾਰਸ ਨਾ ਕਿਹਾ ਜਾਏ ਇਹ ਮੈਂ ਅੱਜ ਪਬਲਿਕਲੀ ਤੁਹਾਡੇ ਨਾਲ ਔਰ ਸਾਰੀ ਸਿੱਖ ਹੀਰੋ ਪੰਥ ਨਾਲ ਵਾਅਦਾ ਕਰਦਾ ਦੋ ਨਾ ਮੇਰੀ ਉਮਰ ਇਜਾਜ਼ਤ ਦਿੰਦੀ ਅਤੇ ਨਾ ਸਿਹਤ ਇਜਾਜ਼ਤ ਦਿੰਦੀ ਪਰ ਇਹ ਆ ਵੀ ਮੈਂ ਯਤਨਸ਼ੀਲ ਰਹਾਂ ਅਤੇ ਅਖੀਰ ਦੇ ਵਿੱਚ ਮੈਂ ਜਿਹੜਾ ਮੇਰੇ ਦਿਲੀ ਜਿਹੜੀ ਲੱਗ ਰਿਹਾ ਸੀ ਇਹ ਸਾਰੇ ਐਪੀਸੋਡ ਵਿੱਚ ਜਿਹਦੇ ਵਿੱਚ ਕੌਮ ਦਾ ਨੁਕਸਾਨ ਹੋ ਰਿਹਾ ਗੁਰਦੁਆਰਿਆਂ ਦਾ ਹੋ ਰਿਹਾ ਉਹ ਇਹ ਹੈ ਕਿ ਸ਼੍ਰੋਮਣੀ ਸੰਸਥਾ ਇੱਕ ਹੋ ਸਕਦੀ ਹੈ ਦੋ ਨਹੀਂ ਹੋ ਸਕਦੀਆਂ ਸ਼੍ਰੋਮਣੀ ਕਮੇਟੀ ਦਾ ਕੋਈ ਬਦਲ ਨਹੀਂ ਹੋ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਉਹਦੇ ਆਦੇਸ਼ ਦਾ ਕੋਈ ਬਦਲ ਨਹੀਂ ਹੋ ਸਕਦਾ ਪਰ ਪਿਛਲੇ ਕੁਛ ਸਮੇਂ ਤੋਂ ਜਿਵੇਂ ਉਸ ਟ੍ਰਾਇੰਗਲ ਦੇ ਤਿਕੋਣ ਵਿੱਚ ਜਿਹੜੀ ਵਿੱਥ ਪਈ ਹੈ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਾਕਿਸਤਾਨ ਸਰਕਾਰ ਦੇ ਉਹਨਾਂ ਦੀ ਗੁਰਦੁਆਰਾ ਕਮੇਟੀ ਜਿਹੜੀ ਵਿੱਤ ਪਈ ਹੈ, ਇਹਦੇ ਵਿੱਚ ਆਪਣਾ ਫਰਜ਼ ਨਿਭਾਉਂਦਿਆਂ ਕੀ ਤੁਸੀਂ ਉਪਰਾਲਾ ਕਰੋਗੇ ਕਿ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਉਚੇਚੇ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਦਾ ਉਹਨਾਂ ਦਾ ਸਹਿਯੋਗ ਔਰ ਉਹਨਾਂ ਦੀ ਸ਼ਮੂਲੀਅਤ ਦੇ ਲਈ ਇਹ ਨਿਸ਼ਚਿਤ ਕਰੇ ਕਿ ਉਹ ਜ਼ਰੂਰ ਹੋਏ? ਜੀ ਜੀ ਲੰਬਾ ਸਾਹਿਬ, 2004 'ਚ ਜੀ HCPC ਦਾ ਪ੍ਰੈਜ਼ੀਡੈਂਟ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਐਡਵਾਈਜ਼ਰੀ ਕਮੇਟੀ ਦੇ ਵਿੱਚ ਸ਼ਾਮਿਲ ਕੀਤੇ ਗਏ ਜੀ, ਪਰ ਇਹਨਾਂ ਨੇ ਸ਼ਮੂਲੀਅਤ 'ਤੇ ਕਿਧਰੇ ਰਹੀ, ਅੱਜ ਤੱਕ ਰੈਕਗਨਾਈਜ਼ ਹੀ ਨਹੀਂ ਕੀਤਾ ਵੀ ਅਸੀਂ ਇਹਦੇ ਵਿੱਚ ਹੈਗੇ ਹਾਂ ਜੀ। ਉਹਨਾਂ ਦੀ ਕਾਮਯਾਬੀ, ਉਹਨਾਂ ਦੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਵੀ ਉੱਦਮ ਤਾਂ ਕਾਮਯਾਬ ਹੋ ਸਕਦਾ ਹੈ ਜੀ ਜੇ ਇਹ ਉਹਦੇ ਵਿੱਚ ਸ਼ਾਮਿਲ ਹੋਣਾ ਨਹੀਂ। ਉਹ ਹਰ ਵਾਰੀ ਸੱਦਾ ਪੱਤਰ ਭੇਜਦੇ ਆ, ਹਮੇਸ਼ਾ ਭੇਜਦੇ ਨੇ ਵੀ ਆਓ। ਅੱਛਾ, ਨਹੀਂ ਪਰ ਇਹਨਾਂ ਨੂੰ ਉਚੇਚੇ ਤੌਰ ਦੇ ਉੱਤੇ ਤੁਸੀਂ ਕੋਸ਼ਿਸ਼ ਕਰੋ, ਤੁਸੀਂ ਉਹਨਾਂ ਦੀ ਨੁਮਾਇੰਦਗੀ ਕਰਦੇ ਹੋ, ਖਾਸ ਕਰਕੇ ਹੁਣ ਜਿਵੇਂ ਗੁਰੂ ਅਰਜਨ ਪਾਤਸ਼ਾਹ ਦੇ ਸ਼ਹੀਦੀ ਪੁਰਬ ਦੇ ਉੱਤੇ ਜਿਵੇਂ ਉਹ ਵੀਜ਼ੇ ਨਹੀਂ ਦਿੱਤੇ ਗਏ, ਉਹ ਭੁਲੇਖਾ ਪਿਆ ਜਾਂ ਜੋ ਕੁਛ ਵੀ ਹੋਇਆ, ਤਾਂ ਕਿ ਇੱਦਾਂ ਦੀ ਗੱਲ ਇਹਦੇ ਤੇ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਮੇਰਾ ਮਤਲਬ ਸੀ ਇਹੋ ਜਿਹੀ ਗੱਲ ਦੁਬਾਰਾ ਨਾ ਹੋਏ ਇਸ ਨੂੰ ਨਿਸ਼ਚਿਤ ਕਰਨ ਲਈ, ਕਿਉਂਕਿ ਅਗਰ ਇਸਦਾ ਲਾਭ ਹੈ ਸਾਰੀ ਕੌਮ ਨੂੰ ਹੈ, ਅਗਰ ਇਸਦਾ ਨੁਕਸਾਨ ਹੈ ਤਾਂ ਸਾਰੀ ਕੌਮ ਨੂੰ ਹੈ। ਇਹਦੇ ਲਈ ਤੁਹਾਡਾ ਉਚੇਚਾ ਉਪਰਾਲਾ ਜਿਹੜਾ ਉਚੇਚੇ ਤੌਰ 'ਤੇ ਜੀ ਗੋ ਜੀ ਦੱਸ ਪਹਿਲੀ ਪਾਤਸ਼ਾਹੀ ਦਾ ਅਵਤਾਰ ਧਾਰਨ ਦਿਵਸ ਮਨਾਉਣ ਲਈ ਜੀ ਕਿਸੇ ਸਿੱਖ ਨੂੰ ਇਨਵੀਟੇਸ਼ਨ ਦੀ ਲੋੜ ਨਹੀਂ ਜੀ, ਨਾ ਸ਼ਹੀਦੀ ਗੁਰਪੁਰਬ ਜਾਣ ਵਾਸਤੇ ਜ਼ਰੂਰਤ ਹੈ, ਲੇਕਿਨ ਜੇ ਇਨਵੀਟੇਸ਼ਨ ਦੀ ਲੋੜ ਹੈ ਤੇ ਮੈਂ ਤੁਹਾਡਾ ਵਾਅਦਾ ਕਰਦਾ ਵੀ ਇਹਨਾਂ ਨੂੰ ਇਨਵੀਟੇਸ਼ਨ 2 ਮਹੀਨੇ ਪਹਿਲਾਂ ਮਿਲ ਜਾਏ। ਇਨਵੀਟੇਸ਼ਨ ਨਹੀਂ ਮੈਂ ਕਹਿ ਰਿਹਾ, ਮੈਂ ਇਹ ਕਹਿ ਰਿਹਾ ਕਿ ਉਹ ਜਿਹੜੀ ਉਹ ਗੁਰਪੁਰਬ ਮਨਾਉਣ ਲਈ ਜਿਹੜੀ ਕਮੇਟੀ ਬਣਾਈ ਜਾਏ ਉਸ ਦੇ ਵਿੱਚ ਉਚੇਚੀ ਕਮੇਟੀ ਦੇ ਵਿੱਚ ਸ਼੍ਰੋਮਣੀ ਕਮੇਟੀ ਜਥੇਦਾਰ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਬਣਾਈ ਜਾਏ। ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਦੇ ਸਕਦਾ। ਜੀ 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 ਸੋ ਇਹ ਸਾਰੇ ਕੁਛ ਮਸਲੇ ਸੀ ਜਿਹੜੇ ਪਾਕਿਸਤਾਨ ਦੇ ਉੱਥੋਂ ਦੇ ਗੁਰਦੁਆਰਿਆਂ ਦੇ, ਤੁਹਾਡੇ ਜੀਵਨ ਦੇ, ਤੁਹਾਡੀਆਂ ਪ੍ਰਾਪਤੀਆਂ ਦੇ, ਤੁਹਾਡੇ ਪਏ ਭੁਲੇਖੇ ਜਾਂ ਪਾਏ ਭੁਲੇਖੇ ਉਹ ਸਾਰਿਆਂ ਦੇ। ਅਤੇ ਹੁਣ ਤਾਂ ਚਲੋ ਮੈਂ ਹੁਣ ਤੁਹਾਨੂੰ ਵਧਾਈ ਦੇ ਸਕਦਾ, ਤੁਹਾਡਾ ਨਾਂ ਕਾਲੀ ਸੂਚੀ 'ਚੋਂ ਹਟ ਗਿਆ। ਅਤੇ ਉਹਦਿਨ ਵਧਾਈ ਦਿਆ ਜੇ ਆਂਦੇ ਕਾਣਿਆ ਘੋੜੀ ਚੜਿਆ ਤੇ ਜਾਣਿਆ। ਚਲੋ ਇੱਕ ਵਾਰੀ ਚੱਕਰ ਮਾਰੋ, ਜੇ ਵਾਪਸ ਆ ਗਏ ਫਿਰ ਵਧਾਈ ਦੇ ਦੇਵਾਂਗੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ ਔਰ ਸਾਡੇ ਦਰਸ਼ਕਾਂ ਨਾਲ ਇਹ ਵਿਚਾਰ ਜਿਹੜੇ ਹੈ ਇਤਨੀ ਖੁੱਲ੍ਹ ਦਿਲੀ ਨਾਲ ਸਾਂਝੇ ਕੀਤੇ, ਅਤੇ ਸਾਨੂੰ ਬਹੁਤ ਖੁਸ਼ੀ ਹੈ। ਔਰ ਇਸਦਾ ਸਾਡਾ ਨਿਸ਼ਾਨਾ ਕੇਵਲ ਉਹਨਾਂ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਦੀ ਲਾਲਸਾ, ਉਹ ਲਟਕ, ਉਹ ਜਿਹੜੀ ਚੇਤਨਾ ਹੈ। ਮੈਂ ਜ਼ਾਤੀ ਤੌਰ 'ਤੇ ਤੁਹਾਡਾ ਔਰ ਜਸ ਪੰਜਾਬੀ ਅਦਾਰੇ ਦਾ ਸ਼ੁਕਰਗੁਜ਼ਾਰ ਹਾਂ ਜੀ ਵੀ ਤੁਹਾਡੇ ਉੱਦਮ ਦਾ ਉਪਰਾਲਾ ਵੀ ਤੁਸੀਂ ਮੈਨੂੰ ਖਿੱਚ ਕੇ ਇੱਥੇ ਲਾਇਆ ਔਰ ਮੈਂ ਆ ਸਕਿਆ, ਮੈਨੂੰ ਤਾਂ ਖੁਸ਼ੀ ਹੋਈ ਹੈ, ਤੁਹਾਡਾ ਸ਼ੁਕਰਗੁਜ਼ਾਰ। ਅਤੇ ਅਖੀਰ ਦੇ ਵਿੱਚ ਜਸ ਪੰਜਾਬੀ ਦੇ ਦਰਸ਼ਕਾਂ ਨੂੰ ਕੋਈ ਸੁਨੇਹਾ ਤੁਸੀਂ ਦੇਣਾ ਚਾਹੋ ਤਾਂ ਉਹ ਜ਼ਰੂਰ, ਡਾਇਰੈਕਟ ਸੁਨੇਹਾ ਤੁਸੀਂ ਆਪਣਾ ਕੁਝ ਦੇਣਾ ਚਾਹੁੰਦੇ ਹੋ ਉਹ ਜ਼ਰੂਰ ਤੁਸੀਂ ਸਾਂਝਾ ਕਰੋ। ਇਸ ਤੋਂ ਬਾਅਦ ਮੈਨੂੰ ਕਦੀ ਵੀ ਜ਼ਿਆਦਾ ਖੁਸ਼ੀ ਨਹੀਂ ਹੋਈ ਵੀ ਅਮਰੀਕਾ ਵਰਗੇ ਦੇਸ਼ ਦੇ ਵਿੱਚ ਸ਼ਾਮ ਨੂੰ ਤੁਸੀਂ ਰਹਿ ਰਾਜ ਸਾਹਿਬ ਦਾ ਪਾਠ ਜਿਹੜਾ ਉਹ ਜਸ ਪੰਜਾਬੀ 'ਤੇ ਸੁਣੋ, ਔਰ ਕੋਈ ਵੀ ਐਸੀ ਸਾਧਨ ਇਸ ਤੋਂ ਪਹਿਲਾਂ ਨਹੀਂ ਸੀ ਜੋ ਜਸ ਪੰਜਾਬੀ ਨੇ ਸ਼ੁਰੂ ਕੀਤਾ, ਤਾਂ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੀ ਨਹੀਂ ਉਹਨਾਂ ਦਾ ਅਰਦਾਸ ਕਰਦਾ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਇੱਕ ਇਸ ਨੇਕ ਰਸਤੇ 'ਤੇ ਪਾਈ ਰੱਖਣ, ਔਰ ਉਹ ਗੁਰੂ ਘਰ ਦੀ, ਗੁਰੂ ਨਾਨਕ ਦੇਵ ਜੀ ਦੇ ਨਾਮ ਲੇਵਾ ਦੀ ਔਰ ਪੰਜਾਬੀ ਜ਼ਬਾਨ ਦੀ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਜਿਸ ਤਰ੍ਹਾਂ ਉਹ ਅੱਜ ਕਰ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।